Good morning, Sat Shri Akal, Namaskar, Adab. Welcome to Putta College Gedi, the live YouTube channel of Putta Group of Colleges. ਅੱਜ ਮੇਰੇ ਨਾਲ ਨੇ ਮਿਸਟਰ ਚੰਦਪ੍ਰੀਤ ਸਿੰਘ ਜਿਹੜੇ ਕਿ ਮੈਕੈਨੀਕਲ ਇੰਜੀਨੀਅਰ ਨੇ ਔਰ ਆਟੋਮੇਸ਼ਨ ਡਿਵੈਲਪਮੈਂਟ ਦੇ ਵਿੱਚ ਰਿਸਰਚ ਕਰਦੇ ਨੇ। ਵੈਲਕਮ ਸਰ। ਥੈਂਕ ਯੂ ਮੈਮ। ਸਰ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਜਿਸ ਤਰ੍ਹਾਂ ਜਿੰਨੇ ਵੀ ਸਾਡੇ ਵਰਕਸ ਨੇ, ਚਾਹੇ ਘਰ ਦੇ ਵਿੱਚ ਕਹੀਏ ਚਾਹੇ ਅਸੀਂ ਬਾਹਰ ਇੰਡਸਟਰੀ ਦੇ ਵਿੱਚ ਕਹੀਏ, ਦੇयर ਵਾਸ ਅ ਟਾਈਮ ਕਿ ਸਾਰਾ ਕੁਝ ਮੈਨੂਅਲੀ ਕੀਤਾ ਜਾਂਦਾ ਸੀ। ਮੈਂ ਇੱਕ ਐਗਜ਼ਾਮਪਲ ਲਾਂਗੀ ਕਿ ਜਿਸ ਤਰ੍ਹਾਂ ਕੱਪੜੇ ਹੀ ਵਾਸ਼ ਕਰਨੇ ਨੇ ਤਾਂ ਇਹ ਵੀ ਹੱਥੀਂ ਲੇਡੀਜ਼ ਕਰਦੀਆਂ ਰਹੀਆਂ ਨੇ ਔਰ ਜਾਂ ਅਸੀਂ ਮਤਲਬ ਅੱਗੋਂ ਆਪਣੇ ਜਿਹੜੇ ਟਿਪੀਕਲੀ ਅਸੀਂ ਧੋਬੀ ਜਿਹਨੂੰ ਕਹਿੰਦੇ ਹੈਗੇ ਅਸੀਂ ਉੱਥੇ ਦਿੰਦੇ ਰਹੇ ਹਾਂ ਕੱਪੜੇ ਕੀ ਮੈਨੂਅਲੀ ਵਾਸ਼ ਹੋ ਜਾਣ, ਜਾਂ ਅਸੀਂ ਕਹਿ ਲਓ ਕਿ ਕੁਕਿੰਗ ਦੇ ਪਾਰਟ ਦੇ ਵਿੱਚ ਕਿਚਨ ਦੇ ਵਿੱਚ ਵੀ ਅੱਜ ਕੱਲ੍ਹ ਤਾਂ ਪ੍ਰੋਸੈਸਰਸ ਨੇ, ਫੂਡ ਪ੍ਰੋਸੈਸਰਸ ਨੇ, ਵੀ ਹੈਵ ਬਲੈਂਡਰਸ ਐਂਡ ਵੀ ਹੈਵ ਮਿਕਸਰਸ ਐਂਡ ਗ੍ਰਾਈਂਡਰਸ, ਬਟ ਇਹ ਸਾਰਾ ਕੰਮ ਜਿਹੜਾ ਸੀ ਹੱਥੀਂ ਹੁੰਦਾ ਸੀ। ਦੈਨ ਦੇਰ ਕੇਮ ਅ ਟਾਈਮ ਕਿ ਜਦੋਂ ਮੈਕਨਾਈਜੇਸ਼ਨ ਆਈ, ਇਹ ਸਾਰਾ ਕੰਮ ਮਸ਼ੀਨਸ ਨੇ ਕਰਨਾ ਸ਼ੁਰੂ ਕਰ ਦਿੱਤਾ ਤੇ ਇਹ ਮਸ਼ੀਨਸ ਤੋਂ ਬਾਅਦ ਫਿਰ ਇੱਕ ਟਾਈਮ ਆਇਆ ਆਟੋਮੇਸ਼ਨ ਦਾ। ਤਾਂ ਆਟੋਮੇਸ਼ਨ ਜਿਹੜੀ ਹੈਗੀ ਉਹਦੀ ਕਿਉਂ ਜ਼ਰੂਰਤ ਪੈ ਗਈ ਜਦਕਿ ਮੈਕਨਾਈਜੇਸ਼ਨ ਦੇ ਨਾਲ ਬੜਾ ਅੱਛਾ ਕੰਮ ਹੋ ਰਿਹਾ ਸੀ? ਹਾਂਜੀ, ਤੇ ਸਾਰਿਆਂ ਤੋਂ ਪਹਿਲਾਂ ਮੈਡਮ ਮੈਂ ਇਹ ਦੱਸਣਾ ਚਾਹਾਂਗੇ ਕਿ ਮੈਕਨਾਈਜੇਸ਼ਨ ਦੀ ਆਪਾਂ ਨੂੰ ਕਿਉਂ ਜ਼ਰੂਰਤ ਪਈ ਸੀ। ਮੈਕਨਾਈਜੇਸ਼ਨ ਤੋਂ ਪਹਿਲਾਂ ਸਾਰੇ ਕੰਮ ਆਪਾਂ ਮੈਨੂਅਲੀ ਕੀਤੇ ਜਾਂਦੇ ਸੀ, ਹੱਥੀਂ ਕੰਮ ਕੀਤੇ ਜਾਂਦੇ ਸੀ, ਚਾਹੇ ਆਪਾਂ ਘਰ ਦੇ ਕੰਮਾਂ ਤੋਂ ਲੈ ਲਈਏ, ਚਾਹੇ ਇੰਡਸਟਰੀ ਦੇ ਕੰਮ ਦੇ ਵਿੱਚ ਲੈ ਲਈਏ, ਈਵਨ ਕਿ ਐਗਰੀਕਲਚਰ ਦੇ ਵੀ ਸਾਰੇ ਕੰਮ ਆਪਾਂ ਹੱਥੀਂ ਕੀਤੇ ਜਾਂਦੇ ਸੀਗੇ। ਉਹਦੇ ਵਿੱਚ ਮੈਨੂਅਲ ਆਪਰੇਸ਼ਨਸ ਦਾ ਬਹੁਤ ਜ਼ਿਆਦਾ ਅਹਿਮੀਅਤ ਸੀਗੀ। ਫਿਰ ਜਿੱਦਾਂ ਜਿੱਦਾਂ ਟਾਈਮ ਪਾਸ ਹੁੰਦਾ ਗਿਆ ਉਸ ਤਰ੍ਹਾਂ ਟੈਕਨੋਲੋਜੀ ਨੇ ਇੰਟਰੋਡਿਊਸ ਹੋਈ। ਟੈਕਨੋਲੋਜੀ ਦੇ ਇੰਟਰੋਡਿਊਸ ਹੋਣ ਨਾਲ ਜਾਂ ਕੰਪਿਊਟਰ ਦੇ ਇੰਟਰੋਡਕਸ਼ਨ ਹੋਣ ਦੇ ਨਾਲ ਹਿਊਮਨ ਬੀਇੰਗਸ ਨੇ ਜ਼ਰੂਰਤ ਮਹਿਸੂਸ ਕੀਤੀ ਕਿ ਇਹ ਮੈਨੂਅਲ ਆਪਰੇਸ਼ਨਸ ਨੂੰ ਆਪਾਂ ਘੱਟ ਕੀਤਾ ਜਾਵੇ ਤਾਂ ਕਿ ਆਪਣੀ ਐਕੂਰੇਸੀ ਵਧਾਈ ਜਾਵੇ। ਫਿਰ ਉਹਨਾਂ ਨੇ ਹੌਲੀ ਹੌਲੀ ਡਿਵੈਲਪਮੈਂਟ ਕੀਤੀ। ਡਿਵੈਲਪਮੈਂਟ ਹੋਣ ਦੇ ਨਾਲ ਮਸ਼ੀਨਸ ਦੀ ਇਨਵੈਂਸ਼ਨ ਹੋਈ। ਜਿੱਦਾਂ ਤੁਸੀਂ ਪਹਿਲਾਂ ਕਹਿ ਚੁੱਕੇ ਹੋ ਵੀ ਆਪਾਂ ਡੇਲੀ ਲਾਈਫ ਦੇ ਵਿੱਚ ਵਾਸ਼ਿੰਗ ਮਸ਼ੀਨ ਸਭ ਤੋਂ ਕਾਮਨ ਐਗਜ਼ਾਮਪਲ ਆ। ਵਾਸ਼ਿੰਗ ਮਸ਼ੀਨ ਦੀ ਆਪਾਂ ਇਸ ਲਈ ਵਰਤੋਂ ਕਰਦੇ ਹਾਂ ਕਿਉਂਕਿ ਇੱਕ ਤਾਂ ਆਪਾਂ ਨੂੰ ਈਜ਼ੀਲੀ ਕੱਪੜੇ ਧੋਤੇ ਜਾਂਦੇ ਨੇ ਤੇ ਸੈਕੰਡਲੀ ਇਹਦੇ ਨਾਲ ਕੋਈ ਵੀ ਯੂਜ਼ ਕਰਨ ਵਾਲੇ ਦੇ ਉੱਤੇ ਕੋਈ ਵੀ ਪ੍ਰੈਸ਼ਰ ਨਹੀਂ ਪੈਂਦਾ। We save on labor, we save on time. Saves time and as far as concerning to the cookery, ਉੱਥੇ ਵੀ ਆਪਾਂ ਨੂੰ ਬਹੁਤ ਸਾਰੇ ਆਪਾਂ ਮਸ਼ੀਨਿੰਗ ਆਪਰੇਸ਼ਨਸ ਕਰਦੇ ਹਾਂ, ਬਹੁਤ ਅਪਲਾਇੰਸਸ ਅਸੀਂ ਯੂਜ਼ ਕਰਦੇ ਹਾਂ ਤੇ ਬਟ ਇਹ ਵੀ ਇੱਕ ਰਿਲਾਇਬਲ ਕਿਸੇ ਲਿਮਿਟ ਤੱਕ ਨਹੀਂ। ਜੇ ਆਪਾਂ ਉਸ ਨੂੰ ਉਸ ਡਿਗਰੀ ਤੋਂ ਅੱਗੇ ਲੈ ਕੇ ਜਾਣਾ ਚਾਹੁੰਦੇ ਸੀ ਤਾਂ ਉਸ ਦੇ ਵਿੱਚ ਆਪਾਂ ਆਟੋਮੇਸ਼ਨ ਦੀ ਕਨਸੈਪਟ ਨੂੰ ਇੰਪਲੀਮੈਂਟ ਕੀਤਾ ਜਾਂਦਾ। ਆਟੋਮੇਸ਼ਨ ਦਾ ਹੁਣ ਕਿਵੇਂ ਆਪਾਂ ਯੂਜ਼ ਕੀਤਾ ਜਾਂਦਾ? ਆਟੋਮੇਸ਼ਨ ਸਭ ਤੋਂ ਪਹਿਲਾਂ 1946 ਦੇ ਵਿੱਚ US ਦੇ ਵਿੱਚ ਇੱਕ ਆਟੋਮੇਸ਼ਨ ਇੰਡਸਟਰੀ ਦੇ ਅੰਡਰ ਮੈਨੂਫੈਕਚਰਿੰਗ ਯੂਨਿਟ ਸੀਗਾ। ਉੱਥੇ ਇੱਕ ਸਾਇੰਟਿਸਟ ਤੇ ਇੱਕ ਇੰਜੀਨੀਅਰ ਸਨ ਜਿਨ੍ਹਾਂ ਦਾ ਨਾਮ ਸੀਗਾ DS ਹਾਰਡਰ। ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਆਪਾਂ ਨੂੰ ਬਾਰ-ਬਾਰ ਮੈਨੂਫੈਕਚਰਿੰਗ ਯੂਨਿਟ ਦੇ ਵਿੱਚ ਪਾਰਟਸ ਨੂੰ ਅਸੈਂਬਲ ਕਰਨ ਦੇ ਲਈ ਬਹੁਤ ਜ਼ਿਆਦਾ ਟਾਈਮ ਲੱਗ ਰਿਹਾ। ਟਾਈਮ ਲੱਗਣ ਦੇ ਕਰਕੇ ਓਵਰਆਲ ਪ੍ਰੋਡਕਸ਼ਨ ਰੇਟ ਘਟ ਜਾਂਦਾ ਸੀ, ਯੂਨਿਟ ਦੀ ਐਫੀਸ਼ੀਐਂਸੀ ਘਟ ਜਾਂਦੀ ਸੀ ਐਂਡ ਲੀਡਸ ਟੂ ਦਾ ਡਿਕਰੀਜ਼ ਇਨ ਪ੍ਰੋਫਿਟ ਫਾਰ ਦਾ ਆਰਗੇਨਾਈਜੇਸ਼ਨ। ਸੋ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਜੇ ਆਪਾਂ ਇਹ ਸਿਸਟਮ ਨੂੰ ਕੰਪਿਊਟਰਾਈਜ਼ਡ ਕੰਟਰੋਲ ਕਰ ਲਿਆ ਜਾਵੇ ਜਾਂ ਉਹਦੇ ਵਿੱਚ ਅਪਡੇਸ਼ਨਸ ਕਰ ਦਿੱਤੀਆਂ ਜਾਣ ਤਾਂ ਆਪਾਂ ਨੂੰ ਉਹਦਾ ਹੋਰ ਵੀ ਬੈਨੀਫਿਟਸ। ਸੋ ਉਸ ਟਾਈਮ ਤੋਂ ਉਹਨਾਂ ਨੇ ਆਟੋਮੇਸ਼ਨ ਦੀ ਕਨਸੈਪਟ ਨੂੰ ਸ਼ੁਰੂ ਕੀਤਾ। ਹੁਣ ਬੇਸਿਕਲੀ ਆਟੋਮੇਸ਼ਨ ਇਜ਼ ਡਰਾਈਵਡ ਫਰੋਮ ਅ ਗ੍ਰੀਕ ਵਰਡ। It is a combination of the two words. Auto means self and motos means moving. Therefore, automation describes the process or the method ਜਿਸ ਦੇ ਵਿੱਚ ਆਪਾਂ ਕੋਈ ਵੀ ਸਿਸਟਮ ਨੂੰ with the help of computer or programming or software run ਕਰ ਸਕਦੇ ਹਾਂ ਤੇ ਆਪਣਾ desired ਜਿਹੜਾ ਟਾਰਗੇਟ ਆ ਜਾਂ objective ਆ ਜਿਹੜਾ motive ਆ ਉਹਨੂੰ within stipulated time with accuracy and precision obtain ਕਰ ਸਕਦੇ ਹਾਂ। ਜੀ, ਤਾਂ ਫਿਰ ਇਹ ਜਿਹੜੇ ਸਿਸਟਮਸ ਨੇ, ਆਟੋਮੇਟਡ ਸਿਸਟਮਸ ਨੇ, ਇਹ ਵਰਕ ਕਿਸ ਤਰ੍ਹਾਂ ਕਰਦੇ ਨੇ? ਹਾਊ ਆਰ ਦੇ ਡਿਫਰੈਂਟ ਫਰਮ ਟਿਪੀਕਲ ਮੈਕਨਾਈਜ਼ਡ ਸਿਸਟਮਸ? ਹਾਂਜੀ ਮੈਮ, ਇਹਨਾਂ ਦੇ ਵਿੱਚ ਬੇਸਿਕਲੀ ਡਿਫਰੈਂਸ ਮੈਕਨਾਈਜੇਸ਼ਨ ਦੇ ਵਿੱਚ ਆਪਾਂ ਕੀ ਕਹਿ ਸਕਦੇ ਹਾਂ। ਮੈਕਨਾਈਜੇਸ਼ਨ ਕੀ ਹੁੰਦੀ ਆ? ਉਹਦੇ ਵਿੱਚ ਬਹੁਤ ਸਾਰੇ ਕੰਪੋਨੈਂਟਸ ਨੂੰ ਆਪਾਂ ਕੰਬਾਈਨ ਕੀਤਾ ਜਾਂਦਾ ਤੇ ਹਰੇਕ ਕੰਪੋਨੈਂਟਸ ਦਾ ਇੱਕ ਸਪੈਸੀਫਿਕ ਫੰਕਸ਼ਨ ਹੁੰਦਾ ਤਾਂ ਹੀ ਉਹ ਕੰਪਲੀਟ ਅਸੈਂਬਲੀ ਬਣਦੀ ਹੈ। ਜਦੋਂ ਅਸੈਂਬਲੀ ਬਣਦੀ ਹੈ ਤਾਂ ਉਹ ਯੂਨਿਟ ਆਪਾਂ ਨੂੰ ਇੱਕ ਮੈਕਨਾਈਜੇਸ਼ਨ ਦਿੰਦਾ। ਮੈਕਨਾਈਜੇਸ਼ਨ ਨੂੰ ਯੂਜ਼ ਕਰਦੇ ਹੋਏ ਆਪਾਂ ਮਸ਼ੀਨਿੰਗ ਆਪਰੇਸ਼ਨ ਕਰਦੇ ਹਾਂ। ਵਿਦ ਇਨਪੁਟ ਆਫ ਦਾ ਪਾਵਰ, ਵਿਦ ਇਨਪੁਟ ਆਫ ਦਾ ਐਨਰਜੀ ਵੀ ਗੈਟ ਦਾ ਆਊਟਪੁੱਟ ਯੂਜ਼ਫੁਲ ਵਰਕ ਡਨ।
ਜਿੱਦਾਂ ਆਪਾਂ ਪਹਿਲਾਂ ਹੀ ਵਾਸ਼ਿੰਗ ਮਸ਼ੀਨ ਦੀ ਕਾਮਨ ਐਗਜ਼ਾਮਪਲ ਲੈ ਚੁੱਕੇ ਹਾਂ। ਬਟ ਜਿੱਥੋਂ ਤੱਕ ਇਹਦਾ ਆਟੋਮੇਸ਼ਨ ਦੀ ਕਨਸੈਪਟ ਆ, ਆਟੋਮੇਸ਼ਨ ਦੇ ਵਿੱਚ ਆਪਣੇ ਕੋਲੇ ਸਭ ਤੋਂ ਪਹਿਲਾਂ ਇੰਪੋਰਟੈਂਟ ਇਹਦੇ 4 ਕੰਪੋਨੈਂਟਸ ਨੇ। ਫਰਸਟਲੀ ਉਹਦੇ ਵਿੱਚ ਆਪਾਂ ਆ ਜਾਂਦਾ ਐਕਚੁਏਟਰ, ਸੈਕੰਡ ਆ ਜਾਂਦਾ ਇਹਦਾ ਸੈਂਸਰ, ਥਰਡ ਆ ਜਾਂਦਾ ਇਹਦਾ ਡਿਟੈਕਟਰ, ਐਂਡ ਫੋਰਥ ਇਜ਼ ਹਾਰਡਵੇਅਰ। ਹੁਣ ਮੈਂ ਇਹਦੇ ਵਿੱਚ ਥੋੜਾ ਜਿਹਾ ਮੈਡਮ ਇਹਦੇ ਬਾਰੇ ਦੱਸਣਾ ਚਾਹਾਂਗਾ। ਜਿਵੇਂ ਆਪਾਂ ਐਕਚੁਏਟਰ ਦੀ ਗੱਲ ਹੈ, ਐਕਚੁਏਟਰ ਦਾ ਮੀਨਿੰਗ ਕੀ ਹੈ ਵੀ ਐਕਚੁਏਟ ਕਰਨਾ, ਕਿਸੇ ਕੰਮ ਨੂੰ ਐਕਚੁਏਟ ਕਰਨਾ। ਆਪਾਂ ਇਹਦੇ ਵਿੱਚ ਇਲੈਕਟ੍ਰਿਸਿਟੀ ਨੂੰ ਡਰਾਈਵਿੰਗ ਫੋਰਸ ਪ੍ਰੋਵਾਈਡ ਕਰਦੇ ਨੇ ਇਸ ਸਿਸਟਮ ਨੂੰ, ਜਿਹੜਾ ਉਹ ਆਪਰੇਟ ਕਰਨ ਦੇ ਕੰਮ ਕਾਬਿਲ ਬਣਾਉਂਦਾ। ਸੈਕੰਡ ਹੈ ਜਿਹੜਾ ਸੈਂਸਰਸ। ਸੈਂਸਰ ਦਾ ਹੁਣ ਬੇਸਿਕਲੀ ਕੰਮ ਕੀ ਹੈ ਵੀ ਕਿਸੇ ਚੀਜ਼ ਨੂੰ ਸੈਂਸ ਕਰਨਾ ਤੇ ਉਸ ਦੇ ਅਕੋਰਡਿੰਗ ਆਪਰੇਟ ਕਰਨਾ। ਡਿਫਰੈਂਟ ਟਾਈਪ ਆਫ ਦੇ ਸੈਂਸਰਸ ਆਪਣੇ ਕੋਲੇ ਅਵੇਲੇਬਲ ਨੇ। ਜਿਸ ਤਰ੍ਹਾਂ ਦਾ ਆਪਣਾ ਆਬਜੈਕਟਿਵ ਹੋਵੇ ਉਸ ਨੂੰ ਆਪਾਂ ਧਿਆਨ ਵਿੱਚ ਰੱਖਦੇ ਹੋਏ ਆਪਾਂ ਸੈਂਸਰ ਦੀ ਯੂਜ਼ ਕੀਤੀ ਜਾਂਦੀ ਹੈ। ਨੈਕਸਟ ਆ ਜਾਂਦਾ ਆਪਣਾ ਡਿਟੈਕਟਰ। ਡਿਟੈਕਟਰ ਦਾ ਮੀਨਿੰਗ ਕੀ ਆ, ਕਿਸੇ ਚੀਜ਼ ਨੂੰ ਡਿਟੈਕਟ ਕਰਨਾ, ਰਾਈਟ। ਇਹ ਆਪਣੇ ਆਟੋਮੇਸ਼ਨ ਸਿਸਟਮ ਦਾ ਇੱਕ ਬ੍ਰੇਨ ਕੰਸੀਡਰ ਕੀਤਾ ਜਾਂਦਾ, ਮੀਨਸ ਕੰਟਰੋਲਰ ਯੂਨਿਟ ਵੀ ਕਹਿ ਸਕਦੇ ਹਾਂ। ਆਟੋਮੇਸ਼ਨ ਸਿਸਟਮ ਨੂੰ ਪੂਰੀ ਤਰ੍ਹਾਂ ਕੰਟਰੋਲ ਕਰਨ ਦੀ ਪਾਵਰ ਰੱਖਦਾ ਆਪਣਾ ਡਿਟੈਕਟਰ। ਨੈਕਸਟ ਆ ਜਾਂਦਾ ਹਾਰਡਵੇਅਰ, ਜਿਹੜੇ ਬਾਕੀ ਕੰਪੋਨੈਂਟਸ ਇਸ ਸਿਸਟਮ ਨੂੰ ਕੰਪਲੀਟ ਬਣਾਉਂਦੇ ਨੇ ਜਾਂ ਅਸੈਸਰੀ ਯੂਨਿਟਸ ਨੇ, ਉਹਨਾਂ ਨੂੰ ਆਪਾਂ ਅਸੈਂਬਲਿੰਗ ਯੂਨਿਟਸ ਦੀ ਰਿਕੁਆਇਰਮੈਂਟ ਪੂਰੀ ਕਰਦੇ ਨੇ, ਉਹਨਾਂ ਨੂੰ ਆਪਾਂ ਹਾਰਡਵੇਅਰ ਕਹਿੰਦੇ ਹਾਂ। ਜਦੋਂ ਇਹ ਸਾਰੇ ਕੰਪੋਨੈਂਟਸ ਨੂੰ ਆਪਾਂ ਕਰ ਦਿੱਤਾ ਜਾਂਦਾ ਤਾਂ ਆਪਣਾ ਕੰਪਲੀਟ ਆਟੋਮੇਸ਼ਨ ਸਿਸਟਮ ਬਣਦਾ। ਉਹਦੀ ਆਟੋਮੇਸ਼ਨ ਦੀ ਕਰਕੇ ਹੀ ਆਪਾਂ ਕੋਈ ਵੀ ਆਪਰੇਸ਼ਨਸ ਕਰ ਸਕਦੇ ਹਾਂ। ਲਾਈਕ ਆਪਾਂ ਹੁਣ ਦੇਖਦੇ ਹਾਂ ਕਿ ਸਾਰੀਆਂ ਇੰਡਸਟਰੀਜ਼ ਦੇ ਵਿੱਚ ਜਾਂ ਨਾਰਮਲ ਲਾਈਫ ਦੇ ਵਿੱਚ ਵੀ ਇਸ ਦੀ ਐਪਲੀਕੇਸ਼ਨ ਹੁੰਦੀ ਹੈ। ਲਾਈਕ ਹੁਣ ਇਹਨਾਂ ਦਿਨਾਂ ਦੇ ਵਿੱਚ ਕਾਮਨ ਐਗਜ਼ਾਮਪਲ ਆ ਆਟੋਮੇਟਿਡ ਡੋਰ ਆਪਰੇਟਡ। ਉੱਥੇ ਆਪਾਂ ਦੇਖਿਆ ਵੀ ਉਹ ਕੋਈ ਵੀ ਪਰਸਨ ਜਦੋਂ ਗੇਟ ਦੇ ਕੋਲ ਜਾਂਦਾ ਤੇ ਆਟੋਮੈਟਿਕ ਡੋਰ ਆਪਰੇਟ ਸਿਸਟਮ ਸੈਂਸਰਸ ਸੈਂਸ ਕਰ ਲੈਂਦੇ ਨੇ ਤੇ ਆਟੋਮੈਟਿਕਲੀ ਡੋਰ ਓਪਨ ਹੋ ਜਾਂਦਾ ਤੇ ਪਰਸਨ ਗੈਟ ਐਂਡ। ਦੈਟਸ ਵਾਈ ਦਿਸ ਇਸ ਕਨਸੈਪਟ ਨੂੰ ਅੱਜ ਬਹੁਤ ਵੱਡੀਆਂ ਬਿਲਡਿੰਗਸ ਦੇ ਵਿੱਚ ਜਾਂ ਮਾਲਸ ਦੇ ਵਿੱਚ ਆਪਾਂ ਕਿਉਂ ਯੂਜ਼ ਕਰ ਰਹੇ ਹਾਂ, ਕਿਉਂਕਿ ਇੱਕ ਤਾਂ ਇਹਦੇ ਨਾਲ ਮੈਨੂਅਲੀ ਆਪਾਂ ਜਿਹੜੇ ਪਹਿਲਾਂ ਟਾਈਮ ਦੇ ਵਿੱਚ ਯੂਜ਼ ਕਰਦੇ ਹੁੰਦੇ ਸੀ, ਜਿਵੇਂ ਪਹਿਲਾਂ ਆਪਾਂ ਗਾਰਡ ਵਗੈਰਾ ਯੂਜ਼ ਕਰਦੇ ਤੇ ਗਾਰਡ ਦੇ ਵਿੱਚ ਮੈਡਮ ਹੁਣ ਤੁਹਾਨੂੰ ਪਤਾ ਵਾ ਵੀ ਪ੍ਰੋਬਲਮ ਆ ਜਾਂਦੀ ਆ, ਆਪਾਂ ਰਿਲਾਇਬਲ ਨਹੀਂ ਰਹਿ ਸਕਦੇ, ਬਰਗਲਰ ਦੇ ਚਾਂਸਸ ਰਹਿੰਦੇ ਨੇ। ਬਟ ਜੇ ਆਪਾਂ ਆਟੋਮੈਟਿਕ ਸਿਸਟਮ ਯੂਜ਼ ਕਰ ਰਹੇ ਹਾਂ ਤਾਂ ਇਦਾਂ ਦੀ ਪ੍ਰੋਬਲਮਸ ਨੂੰ ਆਪਾਂ ਓਵਰਕਮ ਕਰ ਸਕਦੇ ਹਾਂ, ਆਪਣੀ ਐਫੀਸ਼ੀਐਂਸੀ ਤੇ ਐਕੂਰੇਸੀ ਨੂੰ ਇੰਪਰੂਵ ਕਰ ਸਕਦੇ ਹਾਂ। ਮੋਸਟਲੀ ਸਭ ਤੋਂ ਜ਼ਿਆਦਾ ਇਹ ਭਰੋਸੇਯੋਗ ਸਿਸਟਮ ਕਿਹਾ ਜਾ ਸਕਦਾ, ਕਿਉਂਕਿ ਇਹਦੇ ਵਿੱਚ ਇੱਕ ਫੀਡਬੈਕ ਸਿਸਟਮ ਹੈ। ਫੀਡਬੈਕ ਆਪਾਂ ਪਤਾ ਲੱਗ ਜਾਂਦਾ ਵੀ ਆਪਣਾ ਸਿਸਟਮ ਦੀ ਆਊਟਪੁੱਟ ਕੀ ਆ। ਸੋ ਇਹਦੇ ਵਿੱਚ ਇੱਕ ਹੋਰ ਟਰਮ ਜਿਹੜੀ ਯੂਜ਼ ਕੀਤੀ ਜਾਂਦੀ ਹੈ ਉਹ ਹੈ ਰੋਬੋਟਿਕਸ। ਇੱਕ ਟਰਮ ਹੈ ਜੋ ਆਟੋਮੇਸ਼ਨ ਦੇ ਨਾਲ ਐਸੋਸੀਏਟ ਕੀਤੀ ਜਾਂਦੀ ਹੈ। ਤਾਂ ਰੋਬੋਟਿਕਸ ਦੇ ਬਾਰੇ ਥੋੜਾ ਸਾਡੇ ਵਿਊਅਰਸ ਨੂੰ ਦੱਸੋ। ਹਾਂਜੀ, ਰੋਬੋਟਿਕਸ ਰੋਬੋਟ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖਿਆ ਕਿ ਹਰ ਫੀਲਡ ਦੇ ਵਿੱਚ ਵਰਤੇ ਜਾ ਰਹੇ ਨੇ, ਸਪੈਸ਼ਲੀ ਰਿਸਰਚ ਦੇ ਵਿੱਚ ਜਾਂ ਕਹਿ ਲਓ ਵੀ ਆਪਣੀ ਕੋਲ ਮਾਈਨਿੰਗ ਇੰਡਸਟਰੀ ਦੇ ਵਿੱਚ। ਜਿਹੜੇ ਏਰੀਆਜ਼ ਦੇ ਵਿੱਚ ਆਪਾਂ ਦੇਖਿਆ ਵੀ ਵਰਕ ਕਰਨਾ ਹਿਊਮਨ ਬੀਇੰਗ ਦੀ ਪਹੁੰਚ ਤੋਂ ਬਾਹਰ ਆ, ਜਿਵੇਂ ਹੁਣ ਕੋਲੇ ਦੀਆਂ ਖਾਣਾਂ ਦੇ ਵਿੱਚੋਂ ਜੇ ਕੋਲਾ ਕੱਟਣਾ ਹੋਵੇ ਤਾਂ ਉੱਥੇ ਲਾਰਜ ਨੰਬਰ ਆਫ ਦਾ ਵਰਕ ਫੋਰਸ ਇਜ਼ ਰਿਕੁਆਇਰਡ ਤੇ ਵਰਕ ਫੋਰਸ ਦੇ ਰਿਕੁਆਇਰਡ ਹੋਣ ਦੇ ਨਾਲ ਉੱਥੋਂ ਜਿਹੜੀ ਪੋਇਜ਼ਨਸ ਗੈਸਿਸ ਨਿਕਲਦੀਆਂ ਨੇ ਉਹ ਵੀ ਵਰਕਰ ਦੀ ਸਿਹਤ ਦੇ ਲਈ ਕਾਫੀ ਹਾਰਮਫੁਲ ਕਿਉਂਕਿ ਇਹ ਸਿਰਫ ਵਰਕਰ ਦੀ ਲਾਈਫ ਤੱਕ ਹੀ ਡਿਪੈਂਡੈਂਟ ਨਹੀਂ ਹੈ, ਇਹ ਉਹਨਾਂ ਦੀ ਹੈਰੀਡਿਟੀ ਨੂੰ ਇਫੈਕਟ ਕਰਦਾ ਹੈ। ਹੈਰੀਡਿਟੀ ਇਫੈਕਟ ਹੋਗੀ ਤਾਂ ਸੈਕੰਡਲੀ ਉਹ ਫਰਦਰ ਪਾਸ ਹੋ ਜਾਣਗੇ ਔਨ ਇਨਕਮਿੰਗ ਜਨਰੇਸ਼ਨਸ ਦੇ ਵਿੱਚ, ਉਹਨਾਂ ਦੇ ਜੀਨਸ ਨੂੰ ਇਫੈਕਟ ਹੋ ਰਿਹਾ। ਤਾਂ ਉਸ ਪ੍ਰੋਬਲਮ ਨੂੰ ਓਵਰਕਮ ਕਰਨ ਦੇ ਲਈ ਫਿਰ ਆਪਣਾ ਇਸ ਫੀਲਡ ਨੂੰ ਆਪਾਂ ਇੰਟਰੋਡਿਊਸ ਕੀਤਾ ਜਿਹਨੂੰ ਆਪਾਂ ਰੋਬੋਟਿਕਸ ਕਹਿੰਦੇ ਆ। ਰੋਬੋਟਿਕ ਕਿਵੇਂ ਵਰਕ ਕਰਦੇ ਨੇ? ਰੋਬੋਟਿਕ ਬੇਸਿਕਲੀ ਉਹਨਾਂ ਦੀ ਫੰਕਸ਼ਨਿੰਗ ਜਿਹੜੀ ਆ ਉਹ that is similar asset of the human being, ਜਿੱਦਾਂ ਆਪਾਂ ਹਿਊਮਨ ਬੀਇੰਗ ਕੰਮ ਕਰਦੇ ਹਾਂ ਉਸੇ ਤਰ੍ਹਾਂ ਕੰਮ ਕਰਦੇ ਹਾਂ। ਸਪੋਜ਼ ਮੈਂ ਗਲਾਸ ਪਕੜਨਾ ਚਾਹੁੰਦਾ ਤਾਂ ਮੈਂ ਆਪਣਾ ਹੱਥ ਦੇ ਹੈਲਪ ਦੇ ਨਾਲ ਪਕੜਨਾ ਚਾਹੂੰਗਾ, ਕਿਉਂਕਿ ਹੱਥ ਹੀ ਆਪਣੇ ਕੋਲ ਇੱਕ ਮੀਡੀਅਮ ਨੇ ਜਿਸ ਦੇ ਕਰਕੇ ਕੋਈ ਵੀ ਚੀਜ਼ ਨੂੰ ਆਪਾਂ ਪਕੜ ਸਕਦੇ ਹਾਂ। ਤੇ ਜੇ ਹੁਣ ਰੋਬੋਟ ਨੇ ਸੇਮ ਉਹਨਾਂ ਦੇ ਕੋਲੇ ਇਹ ਆਪਣਾ ਇੱਕ ਐਕਚੁਏਟਰ ਜਿਸ ਨੂੰ ਆਪਾਂ ਐਂਡ ਇਫੈਕਟਰ ਕਹਿੰਦੇ ਹਾਂ ਜਾਂ ਗ੍ਰਿਪਰ ਕਹਿੰਦੇ ਹਾਂ, ਉਸ ਦੀ ਹੈਲਪ ਦੇ ਨਾਲ that is used to hold the work piece। ਠੀਕ ਹੈ। ਸੈਕੰਡਲੀ ਫਿਰ ਰੋਬੋਟਿਕਸ ਦਾ ਆਪਾਂ ਨੂੰ ਕੀ ਫਾਇਦਾ ਵਾ?
ਰੋਬੋਟਿਕਸ ਦੇ ਵਿੱਚ ਜਿਵੇਂ ਹੁਣ ਸਪਰੇ ਪੇਂਟਿੰਗ ਕੀਤੀ ਜਾਂਦੀ ਆ, ਪੇਂਟਿੰਗ ਦੇ ਵਿੱਚ ਵੀ ਮੈਡਮ ਉਹਦੀ ਬਹੁਤ ਹੀ ਅਹਿਮੀਅਤ ਰੱਖਦੀ ਹੈ, ਕਿਉਂਕਿ ਪੇਂਟ ਦੇ ਨਾਲ ਵੀ ਕਈ ਪਰਸਨਸ ਨੂੰ ਪ੍ਰੋਬਲਮਸ ਕਾਫੀ ਉਹਦੇ ਵਿੱਚੋਂ ਵੀ ਜਿਹੜੀ ਗੈਸਸ ਜਿਹੜੀਆਂ ਐਮਿਟ ਹੁੰਦੀਆਂ ਨੇ, ਉੱਥੇ ਆਪਾਂ ਉੱਥੇ ਇਹਨੂੰ ਯੂਜ਼ ਕਰ ਸਕਦੇ ਹਾਂ, ਸਪੈਸ਼ਲੀ ਇਨ ਮੈਨੂਫੈਕਚਰਿੰਗ ਯੂਨਿਟ ਲਾਈਕ ਆਪਣੀ ਵੈਲਡਿੰਗ ਦੇ ਵਿੱਚ ਮੈਡਮ ਆਪਾਂ ਜਾਣਦੇ ਹਾਂ ਵੀ ਵੈਲਡਿੰਗ ਜਦੋਂ ਕਰਦੇ ਹਾਂ ਤਾਂ ਉਹਦੀਆਂ ਆਪਾਂ ਨੂੰ ਅੱਖਾਂ ਨੂੰ ਥੋੜੀ ਜਿਹੀ ਪ੍ਰੋਬਲਮ ਹੁੰਦੀ ਹੈ, ਆਈਸਾਈਟ ਗੈਟ ਇਫੈਕਟਡ ਡਿਊ ਟੂ ਦ ਵੈਲਡਿੰਗ ਰੇਸ ਬਿਕਾਜ਼ ਕਿਉਂਕਿ ਉਹਨਾਂ ਰੇਸ ਦਾ ਕਾਫੀ ਜ਼ਿਆਦਾ ਟੈਂਪਰੇਚਰ ਹੁੰਦਾ। ਜੇ ਆਪਾਂ ਉਸੇ ਏਰੀਆਜ਼ ਦੇ ਵਿੱਚ ਰੋਬੋਟਸ ਨੂੰ ਯੂਜ਼ ਕਰਦੇ ਹਾਂ, ਫਸਟ ਸਭ ਤੋਂ ਪਹਿਲਾਂ ਰੋਬੋਟਸ ਦੇ ਯੂਜ਼ ਕਰਨ ਦਾ ਆਪਾਂ ਨੂੰ ਕੀ ਫਾਇਦਾ ਹੋ ਜਾਂਦਾ ਵੀ ਇੱਕ ਤਾਂ ਆਪਾਂ ਨੂੰ ਹਾਈ ਡਿਗਰੀ ਆਫ ਐਕੂਰੇਸੀ ਆਫ ਦਾ ਵੈਲਡਿੰਗ ਪੂਲ ਮਿਲ ਜਾਂਦੀ ਹੈ, ਸੈਕੰਡਲੀ ਵਰਕਰ ਦੇ ਉੱਤੇ ਇਹਦਾ ਕੋਈ ਨੈਗੇਟਿਵ ਇਫੈਕਟ ਨਹੀਂ ਹੁੰਦਾ। ਤੇ ਇਸ ਦੇ ਵਿੱਚ ਮੈਂ ਹੋਰ ਐਡ ਅਪ ਕਰਨਾ ਚਾਹਾਂਗਾ ਵੀ ਰੋਬੋਟਸ ਦਾ ਆਪਾਂ ਨੂੰ ਹੋਰ ਕੀ ਫਾਇਦਾ, ਜਿੱਦਾਂ ਆਪਾਂ ਹਿਊਮਨ ਬੀਇੰਗ ਆ ਥੋੜੇ ਟਾਈਮ ਦੇ ਬਾਅਦ ਆਪਾਂ ਥੱਕ ਜਾਂਦੇ ਆ ਨਾ, ਕੰਮ ਕਰਦੇ ਹਿਊਮਨ ਬੋਡੀ ਥੱਕ ਜਾਂਦੀ ਹੈ ਤੇ ਆਪਾਂ ਨੂੰ ਰੈਸਟ ਚਾਹੀਦੀ ਹੈ ਹਾਂਜੀ ਡਿਊਰਿੰਗ ਦਾ ਵਰਕ ਇੰਟਰਵਲ ਹੈ ਨਾ, ਬਟ ਰੋਬੋਟ ਇੱਕ ਅਜਿਹੇ ਆਪਾਂ ਮੀਡੀਅਮ ਆ ਜਿਸ ਤੇ ਜਿਹੜਾ ਲਗਾਤਾਰ ਕੰਮ ਕਰ ਸਕਦਾ ਵਿਦ ਹਾਈ ਡਿਗਰੀ ਆਫ ਐਕੂਰੇਸੀ ਐਂਡ ਹਾਈ ਡਿਗਰੀ ਆਫ ਪ੍ਰੀਸੀਜ਼ਨ। ਸੋ ਇਹ ਦੋ ਫੀਲਡ ਨੇ ਜਿਹੜੇ ਆਪਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੀ ਜ਼ਿਆਦਾ ਆਪਾਂ ਯੂਜ਼ ਕਰ ਰਹੇ ਹਾਂ। ਤੇ ਰੋਬੋਟ ਇੰਡਸਟਰੀ ਨੂੰ ਬਹੁਤ ਰੈਵੋਲੂਸ਼ਨ ਪ੍ਰੋਵਾਈਡ ਕੀਤਾ, ਕਿਉਂਕਿ ਬਹੁਤ ਸਾਰੇ ਇਹ ਸਿਸਟਮਸ ਦੇ ਵਿੱਚ ਕੰਮ ਕਰ ਰਿਹਾ ਤੇ ਉਹਨਾਂ ਦੀ ਆਊਟਪੁੱਟ ਵਧਾ ਰਿਹਾ। ਐਟ ਦਾ ਐਂਡ ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਆਟੋਮੇਸ਼ਨ ਸਿਸਟਮ ਨੇ ਉਹ ਸੋਸਾਇਟੀ ਦੇ ਲਈ ਇੱਕ ਬੂਨ ਸਾਬਿਤ ਹੋ ਰਹੇ ਨੇ, ਜਿਸ ਦੇ ਕਰਕੇ ਆਪਾਂ ਡੇ ਬਾਈ ਡੇ ਨਵੇਂ ਕੰਪੋਨੈਂਟਸ ਨੂੰ ਯੂਜ਼ ਕਰ ਰਹੇ ਹਾਂ ਤੇ ਆਪਣੀ ਸੋਸਾਇਟੀ ਦੇ ਲਈ ਬੈਨੀਫੀਸ਼ੀਅਲ ਹੋ ਰਿਹਾ। ਐਟ ਦ ਸੇਮ ਟਾਈਮ ਰੋਬੋਟਸ ਵੀ ਇਸ ਪੁਆਇੰਟ ਨੂੰ ਐਡਾਪਟ ਕਰਦੇ ਨੇ ਤੇ ਆਪਣੇ ਵਰਕ ਨੂੰ ਈਜ਼ੀਲੀ ਕਰਦੇ ਨੇ। ਜੀ ਥੈਂਕ ਯੂ ਸੋ ਮਚ ਸਰ ਫॉर ਦਿਸ ਇਨਫੋਰਮੇਸ਼ਨ। ਸੋ ਸਾਡੇ ਵਿਊਅਰਸ ਨੂੰ ਅੱਜ ਪਤਾ ਲੱਗਿਆ ਹੋਵੇਗਾ ਕਿ ਕਿਸ ਤਰ੍ਹਾਂ ਅਸੀਂ ਮੈਕਨਾਈਜੇਸ਼ਨ ਤੋਂ ਅਸੀਂ ਆਟੋਮੇਸ਼ਨ ਤੇ ਆਏ ਐਂਡ ਆਟੋਮੇਸ਼ਨ ਦੇ ਵਿੱਚ ਅਸੀਂ ਰੋਬੋਟਿਕਸ ਨੂੰ ਅਸੀਂ ਜਿਹੜਾ ਇੰਟਰੋਡਿਊਸ ਕੀਤਾ ਤਾਂ ਉਹਦੇ ਸਾਨੂੰ ਕੀ ਫਾਇਦੇ ਹੋ ਰਹੇ ਨੇ। So this is Raj signing off from Putta College Gedi, the live YouTube channel of Putta Group of Colleges. So stay with us. See you on Monday. Have a nice weekend. Thank you.